ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪਸ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਅਤੇ ਵੈਲਕਮ ਆ ਤੁਹਾਡਾ ਸਾਰਿਆਂ ਦਾ ਆਪਣੇ ਯੂਟਿਊਬ ਚੈਨਲ ਵੀਰਪਾਲ ਕੌਰ 18 'ਤੇ। ਅਤੇ ਤੁਸੀਂ ਸੋਚਦੇ ਹੋਵੋਗੇ ਅੱਜ ਕਿਵੇਂ ਤਿਆਰ ਸ਼ਹਿਰ ਹੋਏ ਫਿਰਦੇ ਆ। ਤਿਆਰ ਸ਼ਹਿਰ ਆਪਾਂ ਤਾਂ ਕਰਕੇ ਹੋਏ ਹਾਂ ਕਿਉਂਕਿ ਮੈਨੂੰ ਹੋਇਆ ਪਿਆ ਟਾਈਫਾਇਡ, ਅਤੇ ਤਾਂ ਕਰਕੇ ਆਪਾਂ ਪਹੁੰਚ ਜਾਣੇ ਅੱਜ ਅਮੀਰਗੜ੍ਹ ਥੌਲੇ। ਅਤੇ ਜਨਤਾ ਆਪਣੀ ਨਾਲ ਹੀ ਤਿਆਰ ਹੋ ਗਈ, ਅਮਰਿੰਦਰ ਉੱਠ ਕੇ ਕਹਿੰਦੀ ਮੈਂ ਵੀ ਜਾਣਾ ਨਾਲ ਹੀ, ਅਤੇ ਮੈਂ ਸਵਰੀਨ ਤਾਂ ਤੁਹਾਨੂੰ ਪਤਾ ਐਜ਼ ਆਲਵੇਜ਼ ਜੇ ਅਸੀਂ ਜਾਵਾਂਗੇ ਤਾਂ ਸਵਰੀਨ ਨੇ ਜਾਣਾ ਹੀ ਜਾਣਾ। ਤਾਂ ਕਰਕੇ ਹੁਣ ਮੈਂ ਨਾ ਕੇ ਤਿਆਰ ਹੋ ਗਈ, ਸਵਰੀਨ ਵੀ ਤਿਆਰ ਹੋ ਗਈ, ਅਮਰਿੰਦਰ ਵੀ ਤਿਆਰ ਆ, ਬਸ ਡੈਡੀ ਤਿਆਰ ਹੋਈ ਜਾਂਦੇ ਆ। ਫਿਰ ਜਦੋਂ ਤਿਆਰ ਤੁਰ ਹੋ ਗਏ ਫਿਰ ਆਪਾਂ ਚੱਲਦੇ ਹਾਂ। ਅਤੇ ਵੈਸੇ ਸਵਰੀਨ ਦੇ ਕਰਮਾਂ 'ਚ ਇਹ ਚੀਜ਼ ਲਿਖੀ ਹੁੰਦੀ ਵੀ ਜਦੋਂ ਇਹਨੇ ਬਲਾੜ ਆਉਣਾ ਇਹਨੂੰ ਕਿਤੇ ਨਾ ਕਿਤੇ ਲੈ ਕੇ ਜਾਣਾ ਹੁੰਦਾ, ਅਤੇ ਉਹ ਗੱਲ ਸੱਚ ਹੋਈ ਜਾਂਦੀ ਆ। ਕੱਲ੍ਹ ਵੀ ਆਪਾਂ ਗਏ ਸੀ, ਅੱਜ ਵੀ ਜਾਣਾ, ਪਰਸੋਂ ਵੀ ਆਪਾਂ ਗਏ ਸੀਗੇ। ਅਤੇ ਵੈਸੇ ਊਂ ਆਇਆ ਮੈਨੂੰ ਤਾਂ ਟਾਈਫਾਇਡ ਕਰਕੇ ਵੀਕਨੈਸ ਜ਼ਿਆਦਾ ਹੋਈ ਪਈ ਆ, ਪਰ ਮੈਨੂੰ ਨਾਲ ਹੀ ਬਿਠਾ ਕੇ ਲੈ ਜਾਂਦੇ, ਮੈਂ ਕੀ ਕਰਾਂ। ਕੱਲ੍ਹ ਮੇਰੇ ਧੌਲਾ ਪਾਉਣ ਗਏ ਸੀ, ਅੱਜ ਆਪਾਂ ਅਮੀਰਗੜ੍ਹ ਜਾਣਾ ਧੌਲਾ ਪਾਉਣ, ਅਤੇ ਮੈਨੂੰ ਤਾਂ ਜਾਣਾ ਪਊਗਾ ਕਿਉਂਕਿ ਮੇਰਾ ਤਾਂ ਰੀਜ਼ਨ ਹੀ ਹੈ ਜਿਹੜਾ ਮੈਂ ਤਾਂ ਕਰਕੇ ਜਾ ਰਹੀ ਹਾਂ, ਹੈ ਨਾ। ਅਤੇ ਹੋਰ ਫਿਰ ਸਵਰੀਨ ਕੀ ਹਾਲ ਚਾਲ ਆ? ਵਧੀਆ ਵਧੀਆ। ਕੋਈ ਗੱਲਬਾਤ ਸੁਣਾਉਣੀ ਹੋਵੇ? ਕੋਈ ਨਹੀਂ ਹੈ। ਅੱਜ ਆਪਾਂ ਬਹੁਤ ਟਾਈਮ ਬਾਅਦ ਆਏ ਸ਼ੀਸ਼ੇ 'ਚ ਕੱਢ ਕੇ ਵਲੌਗ ਦੀ ਸਟਾਰਟਿੰਗ ਕਰ ਰਹੇ ਹਾਂ, ਅਤੇ ਫਿਰ ਆਪਾਂ ਮਿਲਦੇ ਹਾਂ। ਬਸ ਹੁਣ ਉਹਨਾਂ ਨੂੰ ਰੈਡੀ ਰੂਡੀ ਹੋ ਜਾਂਦੇ, ਫਿਰ ਆਪਾਂ ਚੱਲਦੇ ਹਾਂ। ਆ ਅਣਜਾਣ ਵਿਅਕਤੀਆਂ ਨੂੰ ਕਿਸੇ ਨੇ ਕੋਈ ਤਿਆਰ ਨਹੀਂ ਕੀਤਾ ਸੀਗਾ, ਅਤੇ ਇਹ ਸਾਰੇ ਟੱਬਰ ਨਾਲੋਂ ਪਹਿਲੇ ਨਾ ਕੇ ਤਿਆਰ ਹੋ ਗਏ ਅਤੇ ਖੜ ਗਏ। ਅਮਰਿੰਦਰ ਨੂੰ ਤਾਂ ਜਦੋਂ ਪਤਾ ਲੱਗਿਆ ਨਾ ਬੇਸਰੇ 'ਚ ਵੀ ਹਾਂ ਅਮੀਰਗੜ੍ਹ ਜਾਣਾ, ਅਮਰਿੰਦਰ ਨੇ ਦੋ ਕੰਬਲ ਜਿਹਾ ਚਲਾ ਕੇ ਮਾਰਿਆ, ਉਂਬਲਾਂ ਦੀ ਹਜੇ ਨਾ ਉੱਠਦੀ 10 ਮਿੰਟ, ਪਰ ਫਿਰ ਵੀ ਐਕਸਾਈਟਮੈਂਟ ਸੀਗੀ ਇਹਨੂੰ ਵੀ ਹਾਂ ਚੱਲਾਂਗੇ ਚੱਲਾਂਗੇ। ਇਹਨੇ ਅੱਛਾ ਤੂੰ ਫੋਟੋ ਖਿੱਚਦੀ ਤਾਂ ਨਹੀਂ ਦੰਦ ਖੋਲਣੇ? ਠੀਕ ਹੈ। ਅੱਜ ਅਮਰਿੰਦਰ ਨੇ ਚੀਰ ਕੱਢ ਕੇ ਜੂੜੀ ਕੀਤੀ ਹੈ, ਜੂੜੀ ਨਹੀਂ ਜੂੜਾ ਕੀਤਾ। ਕੋਈ ਗੱਲ ਨਹੀਂ, ਨੰਗ ਮੋਟਾ ਤਾਂ ਚੱਲਦਾ ਬੰਦਾ। ਆਹ ਸਵਰੀਨ ਲੈ, ਇੰਨੀ ਮੋਟੀ ਹੋ ਗਈ? ਮੈਂ ਅੱਜ ਅਮਰਿੰਦਰ ਨੂੰ ਕਹੀ ਨਹੀਂ, ਅਮਰਿੰਦਰ ਮੇਰਾ ਫੇਸ ਤਾਂ ਸੱਚੀ ਮੈਂ ਲੱਗੀ ਜਾਂਦਾ, ਮੈਂ ਬਿਮਾਰ ਹਾਂ। ਹੱਡ ਤਾਂ ਦੇਖ ਲਓ, ਭਾਬੀ ਇਹਨੂੰ ਪਤਾ ਕੀ ਕਹਿੰਦੀ, ਕਹਿੰਦੀ ਸਵਰੀਨ ਤੂੰ ਨਹੀਂ ਕੋਈ ਪ੍ਰੈਸ ਕਰਾਉਣਾ, ਇਹ ਕੀ ਕਰਾਵੇ ਵਿਚਾਰੀ, ਇਹਦਾ ਚੱਪਲਾਂ ਵੀ ਇਹ ਤਿੰਨ ਚੀਨ ਚੱਪਲਾਂ ਲਾ ਕੇ ਲੈ ਗਿਆ ਜੇ ਬਾੜਾ ਦਿਨ ਚੱਪਲਾਂ ਲੈ ਕੇ ਹਰੇਕ ਥਾਂ ਤੁਰ ਪੈਂਦੀ ਹੈ। ਆਹ ਵੇਖ ਲਾ ਮੇਰੇ ਚੱਪਲ ਆਹ ਪਾਈ ਵੀ ਆ, ਆਹ ਦੇ ਅਮਰਿੰਦਰ ਦੀ ਉਹ ਪਾਈ, ਤੇਰੇ ਵੀ ਤੇਰੇ ਆ ਬਾੜਾ ਦੇ। ਹਾਂਜੀ ਫਿਰ ਹੁਣ ਕੀ ਕਰਕੇ ਕਹਿਣਾ ਵੀ, ਜਦੋਂ ਵਿਚਾਰੀ ਕੋਲ ਹੈ ਹੀ ਉਹ, ਹੁਣ ਕੀ ਕਰ ਸਕਦੇ ਹਾਂ ਅਸੀਂ? ਬੱਚਿਆਂ ਦੇ ਆਹੀ ਹੁੰਦੇ ਨਾਲੇ ਘਰੇ ਪਾਉਣ ਵਾਲੇ। ਕੀ ਕਹਿੰਦੇ? ਚੱਲ ਕੋਈ ਨੀ, ਇਹ ਐ ਕਹਿੰਦੀ ਆ ਵੀ ਕਮੈਂਟ ਤਾਂ ਆਉਂਦੇ ਮੇਰਾ ਨਾਂ ਲੈ ਕੇ ਭਲਾਂਦੀ ਮੇਰੇ ਸੂਟਾਂ ਤੇ ਆਉਂਦੀ। ਰਾਈਟ ਸਵਰੀਨ, ਜਾ ਮਾਮਾ ਜੀ ਨੂੰ ਪੁੱਛ ਕੇ, ਮਾਮਾ ਜੀ ਰੋਟੀ ਬਣੀ ਪਈ ਆ ਵੀ ਕਿੰਨਾ ਕੁ ਟਾਈਮ ਲੱਗੂਗਾ। ਲੈ ਭੱਜ ਗਈ। ਹਾਂਜੀ ਅਤੇ ਟਾਈਮ ਹੋ ਗਿਆ 9:30 ਵੱਜ ਗਏ। ਵੈਸੇ ਤਾਂ ਆਪਾਂ ਸੁਣਿਆ ਕਰਦੇ ਥੋੜ੍ਹਾ ਲੇਟ ਹੋ ਹੀ ਗਏ, ਕਿਉਂਕਿ ਇੱਕ ਅੱਧੇ ਬੰਦੇ ਨੂੰ ਜਾਣਾ ਹੁੰਦਾ ਤਾਂ ਛੇਤੀ ਤਿਆਰ ਹੋ ਜਾਂਦੇ, ਅਤੇ ਹੁਣ ਆਪਾਂ 4-5 ਬੰਦੇ ਸੀਗੇ ਜਾਣ ਵਾਲੇ। ਸਾਰਾ ਟੱਬਰ ਦਾ ਤੁਰ ਪੈਂਦਾ, ਪਿੱਛੇ ਅਮਰਿੰਦਰ ਬੈਠੀ ਆ, ਇੱਧਰ ਬੈਠੀ ਆ ਸਵਰੀਨ, ਇੱਧਰ ਆ ਡੈਡੀ, ਅਤੇ ਇੱਧਰ ਮੈਂ, ਅਸੀਂ 4 ਜਣੇ ਚੱਲੇ ਹਾਂ। ਅਤੇ ਆਪਾਂ ਜਿਹੜੇ 4 ਬੰਦੇ ਉਹ ਘਰੇ ਛੱਡਤੇ ਕੰਮ ਕੁੰਮ ਕਰਨ ਨੂੰ ਦੇਖ ਰੇਖੀ ਵਾਸਤੇ, ਅਤੇ ਹੁਣ ਆਪਾਂ ਚੱਲੇ ਹਾਂ। ਅਤੇ ਜਲ ਚੱਲ ਰਹੀ ਇਹ 4 ਰਸਤਾ ਦਾ, ਹਰੇਕ ਬੰਦੇ ਨੇ ਦੇਖਿਆ। ਅਤੇ ਇਹ 5 ਰਸਤਾ, ਇਹ 5 ਰਸਤਾ ਕਿਵੇਂ? ਪੰਜ ਪਾਸੇ ਨੂੰ ਜਾਂਦੀ ਹੈ ਇੱਥੋਂ ਸੜਕ। ਹਾਂ ਇੱਕ ਤਾਂ ਸਿੱਧੀ ਜਾਂਦੀ ਹੈ, ਇੱਕ ਇੱਧਰ ਨਹੀਂ ਜਾਂਦੀ, ਇੱਕ ਇੱਧਰ ਨਹੀਂ ਜਾਂਦੀ, ਇੱਕ ਇੱਧਰ ਨਹੀਂ ਜਾਂਦੀ, ਇੱਕ ਇੱਧਰ ਨਹੀਂ ਜਾਂਦੀ। ਉਹ ਲੱਗਿਆ ਮੋੜ ਕੇ ਦੱਸ, ਉਹ ਪਰਲੇ ਮੋੜ ਉਹ ਸੀ ਸਾਹਮਣੇ ਦਿਸੀ ਜਾਂਦਾ। ਟੀਕਲਾ ਨੂੰ ਭਗਤਾ ਭਾਈ ਕਾ ਕੋਠਾ ਗੁਰੂ ਕਾ ਦਿਆਲਪੁਰਾ ਮਿਰਜਾ, ਇਹ ਬਠਿੰਡਾ ਜ਼ਿਲ੍ਹੇ ਦੇ ਪਿੰਡ ਆ ਜੀ। ਠੀਕ ਤੇ ਲੋ ਹੁਣ ਆਪਾਂ ਪਹੁੰਚ ਗਏ ਗੁਰੂ ਘਰ ਜਿੱਥੇ ਆਪਾਂ ਆਏ ਸੀ ਥੌਲਾ ਪਾਉਣ ਵਾਸਤੇ। ਇਹ ਉਹੀ 5 ਰਸਤੇ ਤੇ ਆਏ ਗੁਰਦੁਆਰਾ ਸਾਹਿਬ ਦੇ ਅੱਗੇ ਉਹ ਆਟੋ ਕੋਲੇ। ਗੁਰੂ ਘਰ ਜਾਣਾ, ਇਹਨੂੰ ਰੁਮਾਲ ਹੀ ਲੈ ਕੇ ਆਇਆ ਕੋਈ, ਇਹਨੂੰ ਤਾਂ ਪਤਾ ਨੀ ਸੀ। ਚੱਲ ਕੋਈ ਨੀ, ਇੱਥੇ ਦੇਖ ਕੇ ਰੁਮਾਲ ਲੈਂਦੇ ਆ। ਰੁਮਾਲ ਮਿਲ ਹੀ ਗਿਆ ਉਹ ਸਾਹਮਣੇ, ਰੁਮਾਲ ਇਹਨੂੰ ਲੈ ਕੇ ਦਿੰਦੇ ਆ। ਹੁਣ ਫੇਰ ਚੱਲਦੇ ਆਪਾਂ ਮੱਥਾ ਟੇਕਣ। ਲਿਆਂਦੇ ਹੋਣ ਤੇ ਕੁਛ ਖਾਣ ਨੂੰ ਨਾ ਮੰਗਣੇ ਹੋ ਹੀ ਨਹੀਂ ਸਕਦਾ। ਆ ਵੱਡਾ ਜਵਾਕ ਬੈਠਾ, ਨਾਲੇ ਇੰਨਾ ਕੁਛ ਰੱਖੀ ਬੈਠੀਆਂ ਨਾਲ, ਆਪਦੇ ਗਿਰੀਆਂ ਤੇ ਬਿਸਕੁਟ ਪਾਣੀ ਦੀਆਂ ਬੋਤਲਾਂ ਲੈ ਕੇ ਆਈਆਂ ਸੀਗੀਆਂ, ਤੇ ਫਿਰ ਵੀ ਇਹਨਾਂ ਨੇ ਪਾਪੜ ਲੈਤੇ ਆ ਵੱਡੇ ਜਵਾਕ ਨੇ। ਹਾਂਜੀ ਤੇ ਆਪਾਂ ਥੌਲਾ ਪਵਾਇਆ ਹੈ ਨਾ,
ਉਹ ਕਹਿੰਦੇ ਵੀ ਜੇ ਕੋਈ ਪ੍ਰੋਬਲਮ ਹੋਈ ਤਾਂ ਫਿਰ ਬੁੱਧਵਾਰ ਨੂੰ ਫਿਰ ਥੋੜਾ ਪਊਗਾ। ਇਹ ਇੱਕ ਦਿਨ ਇੱਕ ਹੀ ਸਾਨੂੰ ਆਏ ਸੀ ਵੀ ਕਈ ਵਾਰੀ ਘੰਟਾ ਠਹਿਰ ਕੇ ਇੱਕ ਥੋੜਾ ਹੋਰ ਪਾ ਦੇਣਗੇ, ਪਰ ਨਹੀਂ ਇੱਕ ਦਿਨ ਉਹ ਕਹਿੰਦੇ ਇੱਕ ਹੀ ਥੋੜਾ ਪੈਂਦਾ। ਤੇ ਹੁਣ ਆਪਾਂ ਥੋੜਾ ਪਵਾ ਕੇ ਤੇ ਚੱਲੇ ਆ ਪਿੰਡ ਨੂੰ ਵਾਪਸ। ਤੇ ਉੱਥੇ ਇੱਕ ਉਹੀ ਗੱਲ ਅਮਨੀ ਇਹਨੇ ਦੇ ਖਾਧੀ ਸਵਰੀਨ ਨੇ, ਤੇ ਅਮਨਿੰਦਰ ਨੂੰ ਕਹਿੰਦੀ ਹੱਥ ਕਿਤੇ ਪੂੰਝ, ਅਮਨਿੰਦਰ ਕਹਿੰਦੀ ਤੂੰ ਐਂ ਕਰ ਲੋਰ ਨਾ ਪੂੰਝ ਲਾ, ਅਸੀਂ ਐਂ ਕਰਦੇ ਜੇ ਭਾਜ ਹੱਥ ਪਾ ਕੇ ਵਿੱਚ ਪੂੰਝ ਦਿੰਦੀ ਆ ਲੋਹਰ ਦੀ ਜੇਲ ਜਿਹਨੇ ਹੱਥ ਪਾ ਕੇ ਦੋਨੇ ਹੱਥ ਪੂੰਝ ਲਏ ਦੇਗ ਵਾਲੇ। ਅਸੀਂ ਤੇਲ ਹੀ ਬਹੁਤ ਸੀਗਾ, ਦੇ ਚ ਤੇਲ ਵਾਲਾ ਸੀ ਕਿਆ ਹੁੰਦਾ ਨਹੀਂ, ਤੁਸੀਂ ਦੂਜੇ ਉਹ ਚ ਪੜ੍ਹਦੇ ਹੋ ਅਕਾਲ ਅਕੈਡਮੀ, ਤੁਹਾਨੂੰ ਇਹ ਨੀ ਪਤਾ ਦੇ ਚ ਕਿਉਂ ਪਾ ਦਿੰਦੇ ਕਿ ਤੇਲ ਹੈ ਸਵੇਰ ਅੱਛਾ ਮੂੰਹ ਚੋਂ ਨਿਕਲਿਆ ਤੇਲ ਹੈ। ਚਲੋ ਹੁਣ ਆਪਾਂ ਚੱਲਦੇ ਹਾਂ ਵਾਪਸੀ, ਆਪਾਂ ਗਏ ਸੀਗੇ ਹਮੀਰਗੜ੍ਹ ਧੌਲਾ ਪਾਉਣ ਵਾਸਤੇ। ਗੁੰਮਟੀ ਹੈ, ਗੁੰਮਟੀ ਆ, ਗੁੰਮਟੀ ਆ ਤੇ ਮੈਂ ਕਹੀ ਨੀ ਹਮੀਰਗੜ੍ਹ ਗਏ ਸੀ। ਚਲੋ ਕੋਈ ਨੀ, ਕਈ ਵਾਰੀ ਖਾਧੀ ਟੇਲ ਨਹੀਂ ਕਹੀ ਜਾਂਦੀ ਸੀ ਨਾ ਹਮੀਰਗੜ੍ਹ, ਉਹ ਯਾਦ ਰਹਿ ਗਿਆ। ਹਾਂ ਨਹੀਂ ਹਮੀਰਗੜ੍ਹ ਪਾਉਂਦਾ ਹੀ ਗੁਰਦੁਆਰੇ ਦੇ ਉੱਤੇ ਪਾਉਣਾ। ਅੱਛਾ ਹੁਣ ਇਹ ਇੱਥੇ ਆ ਗੁਰਦੁਆਰੇ ਜਾ ਗਏ। ਚਲੋ ਠੀਕ ਹੈ, ਗੁੰਮਟੀ ਗਏ ਸੀਗੇ ਬਈ ਅਸੀਂ, ਹਮੀਰਗੜ੍ਹ ਨਹੀਂ ਸੀਗੇ ਮੈਨੂੰ, ਕਿਉਂਕਿ ਉਹ ਕੱਲ੍ਹ ਮੰਮੀ ਕਹਿੰਦੀ ਸੀ ਨਾ ਵੀ ਹਮੀਰਗੜ੍ਹੋਂ ਖਰਾਬ ਪਵਾ ਕੇ ਲਿਆਉਣਾ, ਫਿਰ ਮੈਨੂੰ ਉਹੀ ਯਾਦ ਰਹਿ ਗਿਆ ਨਾ ਮੈਂ ਉੱਥੇ ਕੁਛ ਲਿਖਿਆ ਪੜਿਆ, ਫਿਰ ਤਾਂ ਬੰਦੇ ਨੂੰ ਪਤਾ ਵੀ ਲੱਗ ਜਾਂਦਾ। ਚਲੋ ਕੋਈ ਨਹੀਂ, ਇਨਫੋਰਮੇਸ਼ਨ ਦੇਣੀ ਜ਼ਰੂਰੀ ਹੁੰਦੀ ਹੈ, ਚੱਲ ਅਮਨਿੰਦਰ ਨੇ ਸਹੀ ਇਨਫੋਰਮੇਸ਼ਨ ਦੇ ਦਿੱਤੀ। ਆ ਦੇਖੋ ਇਹ ਜਦੋਂ ਹੁਣ ਸਾਰੀਆਂ ਫੁੱਟਿਆ ਗਈਆਂ ਨਾ, ਇੰਨੀ ਛਾਂ ਹੋ ਜੇ ਸਾਰਾ ਦਰਵਾਜ਼ਾ ਸੜਕ ਹੀ ਐ ਹੋ ਜੂ ਜੇ ਬਾਲੇ ਦਰਖਤ ਹੈ ਇਧਰਲੀ ਸੜਕਾਂ ਦੇ ਹੋਰ ਛੱਤ ਪਾਈ ਹੁੰਦੀ ਐ ਹੋ ਜਾਂਦੀ ਹੈ। ਕਿਹੜਾ ਰੋਡ ਆ ਇਹ? ਇਹ ਹੈਗਾ ਭਗਤੇ ਤੋਂ ਨਥਾਣਾ। ਠੀਕ, ਤੁਹਾਨੂੰ ਲੈ ਜ ਘਾਟਾ ਨਹੀਂ? ਆ ਦੇਖ ਲੋ ਚਚੁੰਦਰ ਦੀ ਜੂਸ ਤਾਂ ਨਹੀਂ ਪੀਣਾ, ਨਾਲੇ ਤਾਂ ਪੈਬਲ ਲਵਾ ਕੇ ਪੀਊਗੀ ਹੈਂ। ਇੱਕ ਵਾਰੀ ਅਸੀਂ ਮੈਂ ਤਾਂ ਮਨਿੰਦਰ ਨੇ ਗੰਨੇ ਦਾ ਜੂਸ ਪੀਤਾ ਸੀ, ਉਦੋਂ ਬਾਅਦ ਸਾਨੂੰ ਨਕਸ਼ ਨਹੀਂ ਪੈ ਗਈ ਸੀਗੀ, ਉਦੋਂ ਤਾਂ ਸਾਨੂੰ ਭੁੱਖ ਵੱਡ ਲੱਗੀ ਸੀਗੀ ਤੇ ਜੂਸ ਪੀਲਿਆ ਸਿਰ ਨੂੰ ਚੜ ਗਿਆ, ਉਦੋਂ ਬਾਅਦ ਪੀਣ ਨੂੰ ਜੀ ਨਹੀਂ ਕੀਤਾ। ਹੁਣ ਅੱਜ ਆਪਾਂ ਸੂਏ ਦੇ ਆਪਣੇ ਇੱਥੇ ਹੀ ਜੇ ਚੱਲ ਪੀ ਲਈਏ ਜੂਸ। ਲਓ ਜੀ ਟਾਈਮ ਹੋ ਗਿਆ 4:15 ਤੇ ਉੱਥੋਂ ਆਉਣ ਤੋਂ ਬਾਅਦ ਆਪਾਂ ਕੋਈ ਵਲੌਗ ਨਹੀਂ ਸੀ ਸ਼ੂਟ ਕੀਤਾ, ਤੇ ਹੁਣ ਅਮਨਿੰਦਰ ਕੀ ਬਣਾਈ ਇੰਨੀ ਹੋਏ ਮੈਨੂੰ ਕਿਸੇ ਨੇ ਦੱਸਿਆ ਹੀ ਨਹੀਂ ਹੈ। ਅੱਛਾ ਸਮਾਨ ਚੀਰੇ ਪਿਆ ਇੱਧਰ, ਪਿਆਜ ਆਲੂ ਮਟਰ ਚੌਲ। ਹੋਰ ਸੁਣਾਓ ਫਿਰ, ਮੈਂ ਕਿਹਾ ਕੋਈ ਵਲੌਗ ਹੀ ਨਹੀਂ ਸ਼ੂਟ ਕੀਤਾ ਉੱਥੋਂ ਆਉਣ ਤੋਂ ਬਾਅਦ ਸ਼ਰੀਰ ਚੋ ਯੂ ਨੋ ਆਈ ਐਮ ਇਲ ਕਿਉਂ ਉਹਨੇ ਕਹਿਣਾ ਸੁੱਤੀ ਨੀ। ਓਏ ਆ ਕੌਣ ਆ ਗਿਆ, ਓਏ ਨਹੀਂ ਪੀਣਾ ਪਾਣੀ, ਉਹ ਚੌਲ ਨਹੀਂ ਕਰਦੇ ਇਹਨੇ ਫਿਰ ਪਾਣੀ ਨਹੀਂ ਪੀਣਾ, ਨਹੀਂ ਨਹੀਂ ਪੀਣਾ ਨਹੀਂ ਪਾਣੀ, ਨਹੀਂ ਪੀਣਾ ਪਾਣੀ। ਸੁਰੀਨ ਨੂੰ ਮੈਂ ਕਹਿਣਾ ਮੈਨੂੰ ਪਾਣੀ ਦਾ ਗਲਾਸ ਲਿਆ ਦੇ, ਇੱਧਰ ਟੱਬ ਵੀ ਲਿਆ ਦਾ ਵੀ। 10 ਵਜੇ ਤੋਂ ਕੀ ਕਰਾਉਣਾ ਸੀਗਾ ਹੈਂ, ਹੈਂ ਤੋੜਾ ਬੰਦਾ ਇੱਕ ਵਾਰੀ ਚ ਪੀ ਜਾਂਦਾ ਹੈਂ, ਦਿਲ ਕੋਲ ਨਹੀਂ ਤੈਨੂੰ ਫਲਾਵਰ ਕਿੰਨੇ ਸੋਹਣੇ ਲੱਗਦੇ ਹਨ ਸਾਰੇ। ਹੁਣ ਹੋ ਗਏ ਕਮੈਂਟ ਆਇਆ ਸੀ ਕਹਿੰਦੇ ਨਾਲ ਤੁਸੀਂ ਕਹਿੰਦੇ ਗਰਮੀ ਹੈ, ਗਰਮੀ ਨਾਲ ਸਾਰਾ ਟੱਬਰ ਧੁੱਪੇ ਬੈਠ ਰਹੇ ਨੇ ਹੈਂ। ਹਾਂ ਅਸੀਂ ਜਿਵੇਂ ਜਿਵੇਂ ਧੁੱਪ ਆ ਜਾਂਦੀ ਸੀ ਛਾਵੇਂ ਮੰਜੇ ਕਿਹੜੀ ਸੀ, ਇਹਨੇ ਥੋੜ੍ਹੇ ਜਿਹੇ ਧੁੱਪੇ ਪੈਰ 'ਚ ਰੱਖ ਲੈਂਦੇ ਹਾਂ ਛਾਵੇਂ 'ਚ ਬਹਿ ਕੇ, ਇੱਕ ਇੱਧਰਲੇ ਵਿਹੜੇ ਸਾਡੇ ਹਵਾ ਚੱਲੀ ਜਾਂਦੀ ਰਹਿੰਦੀ ਆ ਦੇਖੋ, ਤਾਂ ਕਰਕੇ ਕਹਿੰਦੀ ਦਰਖਤ ਜ਼ਿਆਦਾ ਲੱਗੇ ਤੁਹਾਡੇ ਘਰੇ ਜ਼ਿਆਦਾ ਆਕਸੀਜਨ। ਹਾਂ ਆਕਸੀਜਨ ਉੱਥੇ ਤੁਰ, ਇੱਥੇ ਇੱਧਰਲੇ ਪਾਸੇ ਹੋ ਪੁਰਾਣੇ ਵਲੌਗਾਂ ਦੇ ਬਥੇਰੀਆਂ ਪਈਆਂ ਸੀ ਉਹ ਕੱਢ ਕੇ ਦੇਖ ਲੈਂਦੇ ਆ। ਨਵੀਂ ਦੇਖਣ ਲੱਗੇ ਸਾਰੇ ਉਹਨਾਂ ਦੀ ਆਪਣੇ ਹੋਰ
ਸਮਾ ਦੀ ਜਿਹੜੇ ਆਉਣ ਦੇਖਦੇ ਵਲੌਗ ਉਹ ਤਾਂ ਉਹਨਾਂ ਨੂੰ ਤਾਂ ਦਿਖਾ ਦੇ ਮਾੜੀ ਇੱਕ ਅੱਧੀ ਬੋਲੀ ਪਾ ਕੇ ਅਵਨਿੰਦਰ ਸਲਵਾਰ ਸੂਟੇ ਦੇ ਦਹੀਂ ਪੂਰੀਆਂ ਬਣਾਈਆਂ ਸੀਗੀਆਂ ਨਾ ਸਕਾਈ ਬਲੂ ਕਲਰ ਦੀ ਸਲਵਾਰ ਪਾਈ ਸਕਾਈ ਬਲੂ ਕਲਰ ਦੀ ਸਲਵਾਰ ਪਾਈ ਸੀ ਕਰੀਮ ਇਹਦੇ ਸ਼ਰਟ ਪਾਈ ਵੀ ਤੇ ਹੁਣ ਤਾਂ ਇਹਨੂੰ ਸਲਵਾਰ ਕਮੀਜ਼ ਪਾਉਂਦੀ ਅਗਲੀ ਨਹੀਂ ਬਸ ਆ ਮੋਢੇ ਚੜਾਉਣੇ ਆਉਂਦੇ ਆ ਇੱਕ ਸਲਵਾਰ ਕਮੀਜ਼ ਆ ਇੱਕ ਇਹਨੂੰ ਫਰਾਕ ਹਾਂ ਉਹ ਲੈ ਕੇ ਦੇਣੀ ਆ ਇਹ ਰੋਜ਼ ਰੋਜ਼ ਸੂਟ ਲੈ ਕੇ ਦੇਣਾ ਸਾਡੇ ਨੂੰ ਪਾਈ ਨਾ ਜਾਗਦੀ ਦੇਖ ਫਰਾਕ ਦੀ ਤਾਂ ਪਤਾ ਨਹੀਂ ਕਾਹਤੋਂ ਏਡੀ ਵੱਡੀ ਦੁਸ਼ਮਣ ਮੰਮੀ ਕਿਸੇ ਨੇ ਇਹ ਵੀ ਕਮੈਂਟ ਕੀਤਾ ਹੈ ਕਹਿੰਦੇ ਗੜਮੈਸ ਆ ਗਈ ਹਾਂ ਗੜਮੈਸ ਆਈ ਹੈ ਮੈਂ ਵੀ ਪੜਿਆ ਸੀ ਨਾ ਗੜਮੈਸ ਮਾਰਦੀ ਹੈ ਐਂ ਕਹਿੰਦੀ ਹੁੰਦੀ ਸੀ ਉਹ ਜਿਹੜੀ ਉਹ ਲਿਖਿਆ ਸੀਗਾ ਹਾਂ ਗੜਮੈਸ ਆ ਗਈ ਉਹ ਗੜ ਪੜਿਆ ਸੀਗਾ ਤੇ ਮੈਂ ਉਹ ਆ ਕੇ ਮਾਂ ਮੈਨੂੰ ਹੱਸਣਗੇ ਦੇਖ ਕੇ ਸਮਝ ਆ ਗਈ फिर चौल मिलन गए गडमैस कि मार दी रात नूं तू सोहनी है ऊं तां बहुत सोहनी है तू शर्मा आ गई क्या ਉਹ ਮੰਜਾ ਕਿਹੜੀ ਇਸਕੇ ਲਿਆ ਮੇਰੇ ਵਾਲਾ ਪੈਰ ਮੰਨ ਕੇ ਹੁਣ ਗੋਣ ਪਏ ਆ ਤੇ ਦੋ ਸਿੱਟੂਗੀ ਨਹੀਂ ਸਿੱਟਦੀ ਮੈਂ ਬਹੁਤ ਸਿਆਣੀ ਹੈ ਇਹ ਜਮਾਂ ਨਹੀਂ ਸਿੱਟਦੀ ਇਹ ਚਲ ਆ ਜਾ ਆ ਜਾ ਆਏ ਨਹੀਂ ਇਹ ਖਾਸ ਖਾਸ ਮਗਾਈ ਦਿਲ ਕੋ ਤਾਂ ਸੂਜੀ ਚੱਕ ਲਿਆ ਹਾਂ चौल अपने बन के रेडी है इधर दिल कुछ ਉਧਰ ਆਂਟੀ ਹਜੇ ਤਾਂ ਮਸ਼ੀਨ ਦਾ ਕੰਮ ਕਰੀ ਜਾਂਦੀ ਆਪਣੀ ਦਰਾ ਤੇ ਪਾ ਕੇ ਰੱਖ ਗਈ ਕਿਵੇਂ ਬਣਿਆ ਲਵੇ ਲਿਆ ਮੂੰ ਚਲ ਕੋਈ ਨਹੀਂ ਅੱਜ ਨਹੀਂ ਆ ਰਹਾ ਕਰ ਲਾ ਸਰ ਕਿਉਂ ਮਟਰ ਕਿੰਨੇ ਆ ਅੱਜ ਮਟਰ ਬਹੁਤ ਜ਼ਿਆਦਾ ਆ ਚੌਲਾਂ 'ਚ ਅੱਜ ਅਮਨਿੰਦਰ ਨੇ ਹਲਦੀ ਪਾਤੀ ਚੌਲਾਂ 'ਚ ਇਹੀ ਮਟਰ ਸਵਾਲ ਲੱਗਦੇ ਆ ਸਬਜ਼ੀ ਨਹੀਂ ਮਟਰਾਂ ਦੀ ਸਵਾਲ ਲੱਗਦੀ ਮਟਰ ਬਹੁਤ ਸਵਾਲ ਲੱਗਦੇ ਇੱਕ ਮੈਗੀ 'ਚ ਅਮਨਿੰਦਰ ਆਓ ਆਂਟੀ ਅਸਲੀ ਚਲ चल उधर मैं जी मामी सियों रही कपड़े अमनिंदर कौर ओथे जाके बनाउणे आ चाह पी रहे आ डस्टबीन च पीतर ने मारिया सीगा मंजा हले भी पिया खोलदा किधर नु है आ की करी जांदी आ चाह पी जांदी आ सारे जने तो आ पईया टाइफाइड वाली कुड़ी आ क्या की करी जांदे आ चाह पी जांदे सारे ਲਿਆ ਦੇ ਮਰੀਜ਼ ਆ ਮੈਂ ਕਿਹਾ ਤੈਂ
ਬੱਬੂ ਕਹਿੰਦੀ ਆਪਣੀ ਜਿਹੜੀ ਜ਼ਿੰਦਗੀ ਹੈ ਨਾ ਉਹ ਕਬੂਤਰਾਂ ਵਰਗੀ ਹੋਣੀ ਚਾਹੀਦੀ ਹੈ। ਕਬੂਤਰਾਂ ਵਰਗੀ ਕਹਿੰਦੀ ਸੀ ਨਾ ਕਾਤੋਂ ਤੇ ਨਾਲੇ ਕੋਠਿਆਂ ਇਸ਼ਾਰਾ ਕਰਦੇ ਆ ਨਾ ਥੱਲੇ ਵੀ ਨਹੀਂ ਉਤਰਦੇ ਉਹ ਚਾਂਗਾ ਚ ਹੀ ਰਹਿੰਦੇ ਆ ਹੈਂ। ਮੰਮੀ ਕਹਿੰਦੀ ਕੋਈ ਨੀ ਬੱਬੂ 6 ਮਹੀਨੇ ਹੋਰ ਕੰਮ ਕਰ ਲਾ ਫਿਰ ਉਦੋਂ ਬਾਅਦ 2 ਮਹੀਨੇ ਵਿਹਲੇ ਫਿਰ ਉਦੋਂ ਬਾਅਦ ਫਿਰ ਕੰਮ ਦੇ ਹੈਂ ਉਹ ਵੀ ਠੀਕ ਆ ਉਹ 4 ਰੁਪਏ ਤਾਂ ਆਉਂਦੇ ਆ ਕੰਮ ਦੇ 2 ਮਹੀਨੇ ਕੰਮ ਕਰਨ ਅੱਜ ਤਾਂ ਸਾਰਾ ਦਿਨ ਵਿਹਲੇ ਕੰਧਾਂ ਨਾਲ ਹੀ ਵੱਜੀ ਦਾ ਇਹ ਵੀ ਗੱਲ ਸਹੀ ਆ ਤੇ ਆਪਾਂ ਕਰੀ ਕੀ ਇਹਨੇ ਹੁਣ ਆ ਕੀ ਦੇੜੀ ਇਹਦੇ ਲੈ ਆ ਦੇੜੀ ਦੇ ਸੁੱਬੀ ਨਾਸਤਾ ਚ ਪਈ ਜਾਂਦੀ ਮੇਰੇ ਪਾਈ ਦੇ ਮੈਂ ਵੀ ਅੱਕਾ ਧੱਕੇ ਜੇ ਕਿੱਥੇ ਪਈ ਜਾਂਦੇ ਆ ਆ ਸਾਰੀ ਲੋਰ ਭਰ ਲਈ ਜੈ ਸਾਰੀ ਲੋਰ ਕਿੱਥੇ ਭਰੀ ਜਾਂਦੀ ਨਜ਼ਾੜੇ ਸੀਗੇ ਮਿੱਠੀ ਚੂਰੀ ਮਿਲਦੀ ਸੀ ਖਾਣ ਨੂੰ ਗੁੜ ਵਾਲੀ ਕੜਾਹ ਮਿਲਦਾ ਸੀ ਇਹਨੂੰ ਤਾਂ ਖਾਣ ਨੂੰ ਵਲੌਗ ਐਂਡਿੰਗ ਨਹੀਂ ਕਰਨ ਵਾਲੇ ਪਹਿਲਾਂ ਇਹ ਦੱਸ ਮੈਨੂੰ ਦਸਤਾਰ ਆਉਂਦੀ ਹੈ ਤੈਨੂੰ ਵੀ ਹੋ ਗਈ ਇਹ 6th class 'ਚ ਹੁਣ ਅਤੇ ਇਹਨੇ ਬੰਨ ਕੇ ਜਾਣੀ ਹੈ ਦਸਤਾਰ ਜਿੱਦਣ ਸਕੂਲ ਗਈ ਵੀ ਤਾਂ ਕਹਿੰਦੀ ਤੈਨੂੰ 1 ਤਰੀਕ ਨੂੰ ਜਾਣ ਦੇਣਾ ਸਿੱਧਾ ਪਿੰਡ ਨੂੰ ਅਤੇ ਇਹ ਕਹਿੰਦੀ ਹੁਣ ਮੈਂ ਸਿੱਧੀ ਕਿਵੇਂ ਦਸਤਾਰ ਬੰਨ ਕੇ ਜਾਊਂਗੀ ਮੈਨੂੰ ਲੱਗਦਾ ਸੁਣ ਲਾ ਜਾ ਫਿਰ ਐਂ ਕਰੀ ਹੁਣ ਤਾਂ ਇਹਨੂੰ ਕੱਲ੍ਹ ਨੂੰ ਕਿਹਾ ਵੀ ਦਿਲ ਕੋ ਚੱਲ ਕੱਲ੍ਹ ਨੂੰ ਤਾਰੇ ਹੋਊਗਾ ਇਹਨੇ ਕੱਲ੍ਹ ਨੂੰ ਵੀ ਨਹੀਂ ਜਾਣਾ ਦਿਲ ਕੁਛ ਅੱਜ ਇਹਨੂੰ ਬਸ 2 ਕੁ ਦਿਨ ਲਾ ਲਾ ਤੈਨੂੰ ਛੱਡ ਆਊਂਗਾ ਨਾ ਬਈ ਪੁੱਠਾ ਹੱਥ ਮਰ ਕੇ ਕਹਿੰਦੀ ਮੈਂ ਤਾਂ 10 ਦਿਨ ਰਹਿਣ ਆਈ ਹਾਂ ਭਾਬੀਆਂ ਦੀ ਤੂੰ ਤਾਂ ਬੜੀ ਸਿੱਧੀ ਬਣ ਕੇ ਜਾਏਗੀ ਫੁੱਫੜੀ ਨੂੰ ਕਹਿ ਦੇਣਾ ਉਹਦੀ ਪਰਚੀ ਦੀ ਫੋਟੋ ਭੇਜ ਦੋ ਕਿਹੜੀ ਪੋਜੀਸ਼ਨ ਆਈ ਇਹਦੀ ਇਹਦੀ ਤਾਂ ਬਸ ਹੁਣ ਹਟ ਗਈ ਇਹ ਤਾਂ ਜੇ ਤਾਂ ਤੇਰੀ ਕੋਈ ਆਈ ਪੋਜੀਸ਼ਨ 5th class 'ਚੋਂ ਫਿਰ ਤਾਂ ਤੂੰ ਜਿਹੜਾ ਕੁਛ ਕਹੇਂਗੀ ਉਦੋਂ ਇਹਨੂੰ ਉਹੀ ਚੀਜ਼ ਗੱਲ ਸੁਣ ਅੰਦਰ ਫਿਰ ਤਾਂ ਇਹਨੂੰ ਜਿਹੜੀ ਚੀਜ਼ ਕਹੂਗੀ ਇਹਨੂੰ ਉਹੀ ਚੀਜ਼ ਲਿਆ ਕੇ ਖਵਾਵਾਂਗੇ ਠੀਕ ਹੈ ਜੇ ਤੇਰੀ ਕੋਈ ਪੋਜੀਸ਼ਨ ਨਾ ਇੱਕ ਤੇਰੇ ਲੱਤਾਂ ਦੇਗੀ ਭਾਈ ਤੇ ਪਹਿਲਾਂ ਦੱਸੀ ਆਊਗੀ ਪੋਜੀਸ਼ਨ ਕਿ ਨਹੀਂ ਹੈਂ ਹੋਰ ਗੱਲਾਂ ਵੀ ਕਰਨੀਆਂ ਗਾਣੇ ਵੀ ਕਰਨੇ ਆ ਛੋਟੇ ਬੱਚੇ ਹੁੰਦੇ ਉਹ ਦਿਮਾਗ ਚ ਸਾਰੀ ਪੜ੍ਹਾਈ ਵੀ ਇਕੱਠੀ ਕਰਦੇ ਹੁੰਦੇ ਚਾਬੀ ਕਿਹਨੇ ਘਮਾਉਣੀ ਆ ਤੇ ਲਹਿੰਗਾ ਚੱਕ ਕੇ ਕਿਹਨੇ ਤੁਰਨਾ ਆ ਗੱਲਾਂ ਚ ਧਿਆਨ ਹੈ ਬਾਲ ਕਿਹਨੇ ਰੋਕਣਾ ਜੁੱਤੀ ਕਿਹਨੇ ਚੱਕਣੀ ਆ ਇਹ ਗੱਲਾਂ ਚ ਬੜਾ ਧਿਆਨ ਹੈ ਤੇਰਾ ਪੜ੍ਹ ਲੈ ਚਾਰ ਇੱਕ ਨੂਰ ਨੂੰ ਬਣਾ ਇਹ ਕਹਿੰਦੇ ਪੀਤੇ ਦੀ ਵਾਰੀ ਚੜਾਈ ਮੈਂ ਕਿਹਾ ਪੀਤੇ ਦੀ ਚੜਾਈ ਨੀ ਮੈਂ 2 ਪਰਸ ਲਾਉਂਗੀ ਇੱਕ ਇਹਨੂੰ ਫੜਾਉਂਗੀ ਇੱਕ ਉਹਨੂੰ ਫੜਾਉਂਗੀ ਜੇ ਆਪਾਂ ਵਿਹਲੇ ਰਹਾਂਗੇ ਤੇ ਜੇ ਉਹ ਚੋਂ ਕੁਝ ਗਾਇਬ ਹੋ ਗਿਆ ਫਿਰ ਤੁਹਾਡੇ ਲੱਭ ਵੀ ਇਹਨਾਂ ਦੀ ਹੋਊਗੀ ਇਹ ਤਾਂ ਜਿਆਦਾ ਸਿਕਿਉਰਿਟੀ ਵਰਤੂਗੀ ਮਸਾਂ ਤਾਂ ਪਰਸ ਤੇ ਹੋਊਗਾ ਇਹਨੂੰ ਇਹ ਕਹਿੰਦੇ ਜਿਹੜੇ ਵਿਆਹ ਵਾਲੀ ਕੁੜੀ ਦੇ ਨਾਲ ਕੁੜੀ ਹੁੰਦੀ ਆ ਉਹਦੀ ਇੰਨੀ ਕੁ ਜਿਆਦਾ ਚੜਾਈ ਹੁੰਦੀ ਆ ਉਹ ਤੇ ਇਹ ਉਹ ਬੱਬੂ ਦੇ ਵਿਆਹ ਤੇ ਜਿਨ੍ਹਾਂ ਦੇ ਘਰੇ ਵਿਆਹ ਹੁੰਦਾ ਫਿਰ ਉਹ ਕੁੜੀਆਂ ਕੋਲੇ ਪੈਨ ਵੀ ਲੱਗ ਗਏ ਚਾਰ ਦਿਨਾਂ ਬਾਬੂ ਦੇ ਵਿਆਹ
जमा नहीं बी समा के देने इको जे समा तेनूर लहंगा चोली सोनी क्यों लो टी शर्ट अमनिंदर आगे पूरा तैयार शहर हो गए लो टी शर्ट ची चढ़ गई अमनिंदर जे मेरे को फोटो हुई ना मेरे फोन चो मैं पक्का अटैच करूंगी सवरीन दे लोअर सूट तैयार शहर हो गए पर कई ने व्लॉग च देखी भी होनी दिल कुछ दे व्लॉग च हां मेरे च नहीं अंदर ची हुई फोटो तक करी मेरे फोन च है इन्होंने आके होए कपड़े बदलने आए करने कहंदे इहदे नजारे ना तैयार हो गए कहीं ना कपड़े बदलने पे बूट ला के सिर ते लॉबी च आके जदों सगन पाया आपा कल्ला मुंह दीदा इहदा पिछले बंदे कढ़ाली आहो सही गल करदी ते ओ सोफा ऊंचा जां नहीं हुंदा जां कई वार शेप बनी हुंदी है सिर्फ इहदी गर्दन गर्दन तक ही दिखदा है पहला तां असीं स्टेज ते चढ़े खड़े सलामी लैनू एक गोल गप्पे खाई जावे दिल कुछ करे सवरीन किधर की सवरीन किधर की ए गोल गप्पे खाई जावे चल जिहड़ियां रहिंदियां गल्लां आपां फेर सुणांगे अज्ज दे व्लॉग दा आपां इत्थे ही करदे एंड वीडियो नूं लाइक शेयर कमेंट बुढ़िया भी जुड़िया जरूर सब्सक्राइब करो वीडियो लाइक शेयर कमेंट करो ना भूलो टिल देन बाय बाय टेक केयर बाय बाय टेक केयर गुड नाइट।